एनआरआई कहिंदे व्याह दीआं खुशियां उत्थे भी मनाउणियां, खुशियां परदेस विच भी मनाउणियां ते इंडिया आके यारां नाल रिश्तेदारां नाल यक्के विच पार्टी करनी है, इरादा पूरा पक्का साथीओ। ते इत्थे वाले कहिंदे हुण सानूं क्वालिटी टाइम स्पेंड करन लई, क्वालिटी फूड खाण लई जलंधर लुधियाणा चंडीगढ़ वर्गे वड्डे शहरां विच जाण दी लोड़ नहीं है, क्योंकि साढ़े अपने शहर पिंड करियाम विखे खुल गया है साडा अपना फेवरेट रेस्टोरेंट यक्का साथीओ। प्लीजेंट एटमोसफेयर, क्लीन एटमोसफेयर, क्विक टेबल सर्विस, डिलीशियस फूड, सच्ची यक्का बनता जा रहा हुक्म दा यक्का साथीओ, हुक्म दा यक्का साथी। सत श्री अकाल जी, पीपत्ती नवां शहर चैनल देख रहे हो, मैं तुहाडा अपना परिवारक मैंबर दिनेश सूरी। दोस्तों अज की वीडियो में असी यक्का दा कैफे रेस्टोरेंट का रिव्यू करांगे, पर उस तो पहले दस दिए इस समय असी करियाम विखे मौजूद हाँ, और नवां शहर तो जब तुसी औड वाली साइड जाते हो बाय बहारा तो करियाम पिंड तो बिल्कुल 100 मीटर की दूरी पर है यक्का दा कैफे रेस्टोरेंट, जो हाल की घड़ी दुआबा रीजन के लोगों की पहली पसंद बनता जा रहा। आओ जी चलते हैं फिर कैफे वल। साथियों इतने रेगूलर आने वाले कहिंदे आ कि इतने आके तुसी अपनी फैमिली नाल अपने फ्रेंड्स नाल स्पैक्टैकुलर शानदार क्वालिटी टाइम क्वालिटी फूड नू इंजॉय करते हुए आराम नाल बिता सकते हो। इतों की ऑल अराउंड ग्रीनरी आर्कीटेक्चर इस कैफे की खूबसूरती विच चार चन्न लगाउंदा है, पूरी लग्जरी फीलिंग महसूस होंदी है। शहर के भीड़ भड़के हॉर्न की खप तो थोड़ी दूर करियाम विखे स्थित है यक्का, ते यक्का इस समय इलाके दे लोकां दी पहली पसंद बनता जा रहा है। लो जी अपनी ईवनिंग नू वंडरफुल बनाने लई आपां पहुँच गए हाँ यक्का रेस्टोरेंट विच, और इत्थे ईवनिंग टाइम सनसैट देखण दा भी अलग नज़ारा है। शाम हुंदियां बहुत सारियां फैमिलीज़ पहुँचदियां भी आ अपनी शाम नू शानदार बनाउण वास्ते। रेस्टोरेंट दे अंदर एंटर हुंदे ही तुहानूं एम्पल पार्किंग स्पेस मिलदी है, और रील्स दे शौकीन ते ब्लॉगिंग दे शौकीन तां दिल खिचवीं ਅਤੇ ਫੋਟੋ ਖਿੱਚਵੀਂ ਲੋਕੇਸ਼ਨ ਦੇਖ ਕੇ ਫੂਡ ਖਾਣ ਤੋਂ ਪਹਿਲਾਂ ਹੀ ਰੀਲਸ ਬਣਾਉਣਾ ਅਤੇ ਬਲੌਗਿੰਗ ਕਰਨਾ ਸ਼ੁਰੂ ਕਰ ਦਿੰਦੇ, ਪਰ ਨਾਲ ਦੀ ਨਾਲ ਤਸਵੀਰ ਤੁਸੀਂ ਦੇਖੋ NRIs ਕਿਸਾਨ ਅਤੇ ਪੰਜਾਬੀਆਂ ਦੀ ਪਹਿਲੀ ਪਸੰਦ ਟਰੈਕਟਰ ਵੀ ਇੱਥੇ ਮੌਜੂਦ ਆ ਜੋ ਰੀਲਸ ਬਣਾਉਣ ਵਾਲਿਆਂ ਦੀ ਅਤੇ ਬਲੌਗਿੰਗ ਕਰਨ ਵਾਲਿਆਂ ਦੀ ਵੀਡੀਓਜ਼ 'ਤੇ ਚਾਰ ਚੰਦ ਲਾਉਂਦਾ ਹੈ, ਨਾ ਕਮਾਲ ਦੀ ਗੱਲ। ਵੱਡੀ ਗੱਲ ਇਹ ਹੈ ਕਿ ਤੁਸੀਂ ਯੱਕਾ ਵੇਖੇ ਆ ਕਿ ਆਪਣੀ ਫੈਮਿਲੀ ਦੇ ਨਾਲ ਇੱਕ ਵੰਡਰਫੁਲ ਈਵਨਿੰਗ ਇੰਜੋਏ ਕਰ ਸਕਦੇ ਹੋ, ਪਰ ਜੇ ਤੁਸੀਂ ਯੱਕਾ ਵੇਖੇ ਬਰਥਡੇ ਪਾਰਟੀ, ਰਿੰਗ ਸੈਰੇਮਨੀ, ਰਿਟਾਇਰਮੈਂਟ ਪਾਰਟੀ, ਮੈਰਿਜ ਫੰਕਸ਼ਨ ਨੂੰ ਆਰਗੇਨਾਈਜ਼ ਕਰਨਾ ਚਾਹੁੰਦੇ ਹੋ ਤਾਂ ਇੱਥੇ ਤੁਹਾਨੂੰ ਯੱਕਾ ਦੀ ਟੀਮ ਵੱਲੋਂ ਬਹੁਤ ਸਾਰੀਆਂ ਐਮੈਨਿਟੀਜ਼ ਹਾਸਲ ਹੁੰਦੀਆਂ, ਜਿਹਦੇ ਕਰਕੇ ਜਿਹੜਾ ਤੁਹਾਡਾ ਫੰਕਸ਼ਨ ਆ ਉਹ ਬਹੁਤ ਖੂਬਸੂਰਤ ਬਹੁਤ ਸ਼ਾਨਦਾਰ ਹੋ ਨਿਬੜੇ, ਤਾਂ ਜੋ ਜਿੰਨੇ ਵੀ ਜਿਹੜੇ ਗੈਸਟ ਆਏ ਆ ਉਹ ਜਿਹੜੀ ਤੁਸੀਂ ਪਾਰਟੀ ਥਰੂ ਕਰ ਰਹੇ ਹੋ ਉਹਨੂੰ ਥਰੋਲੀ ਇੰਜੋਏ ਕਰ ਸਕਣ ਔਰ ਕਹਿਣ ਯਾਰ ਮਜ਼ਾ ਆ ਗਿਆ। Sir, your mocktail is ready. It's watermelon sangria, please. कमाल है यार राकेश, वेरी नाइस। तुसी बहुत सारे रेस्टोरेंट्स बार कैफे विच विजिट की थोड़ा, लेकिन यक्का दी गलबात वक्री है, ऑल अराउंड ग्रेनरी, चारे पासे ग्रेनरी, और जेडे हट्स आ कंफर्टेबल बहुत ने, ये गर्मियों में ठंडे हो जाते हैं तो सर्दियों में गर्म रहिंदे आ बोनफायर यूनो, और ये अंदर बैठ के खाना खाने की फीलिंग ही बहुत अलग है, क्योंकि रात वेले जिहड़े ये जुगनू टिमटिमाउंदे आ ना ये बहुत आकर्षित करते हैं। आओ एक बारी अंदर देखते हैं, कमाल का माहौल है, और जिहड़े लोग फूडी ने जिहड़े लोग फूड लवर ने जिहड़ियां फैमिलीज वख वख रेस्टोरेंट में जाके खाना खाने के शौकीन आ उन्होंने यक्का का कैफे बहुत पसंद आने वाला, क्योंकि इत्थे खाना बहुत डिलीशियस मिलता, और इत्थों जिहड़े शेफ आ ही मेक श्योर दैट यू ईट योर फेवरेट फूड विद गुड फीलिंग। ਇੱਥੋਂ ਦੇ ਮੇਨ ਸ਼ੈੱਫ ਸੀਨੀਅਰ ਸ਼ੈੱਫ ਸੰਦੀਪ ਸਾਡੇ ਨਾਲ ਆ, ਪੁੱਛ ਲੈਂਦੇ ਹਾਂ ਜਦੋਂ ਕੁਜ਼ੀਨ ਤਿਆਰ ਕਰਦੇ ਆ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਿਆ ਜਾਂਦਾ? ਬਹੁਤ ਨਿੱਘਾ ਸਵਾਗਤ ਹੈ ਸੰਦੀਪ ਜੀ। ਸਵਾਗਤ ਹੈ ਜੀ। ਸੰਦੀਪ ਜੀ, ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਦੱਸ ਦਿੱਤਾ ਕਿ ਅੰਦਰ ਤਾਂ ਹਾਈਜੀਨ ਬਹੁਤ ਹੈ, ਸੈਨੀਟੇਸ਼ਨ ਬਹੁਤ ਹੈ, ਬਿਲਕੁਲ ਬਿਲਕੁਲ, ਪਰ ਜੇ ਤੁਸੀਂ ਕੁਜ਼ੀਨ ਤਿਆਰ ਕਰਦੇ ਹੋ, ਖਾਣਾ ਤਿਆਰ ਕਰਦੇ ਹੋ, ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਦੇ? ਮੋਸਟਲੀ ਜੀ ਜਿੱਦਾਂ ਆਪਣੇ ਕੋਲ ਗੈਸਟ ਆਉਂਦੇ ਆ, ਗੈਸਟਾਂ ਤੋਂ ਸਭ ਤੋਂ ਪਹਿਲਾਂ ਆਪਾਂ ਇਹੀ ਕਰਦੇ ਕਿ ਜੀ ਤੁਸੀਂ ਕਿਹੜੀ ਕੁਜ਼ੀਨ ਲੈਣੀ, ਜਿੱਦਾਂ ਹੁੰਦਾ ਇੰਡੀਅਨ ਕੁਜ਼ੀਨ ਲੈ ਲਈ, ਉਹਦੇ ਵਿੱਚ ਪੁੱਛਣਾ ਕਿ ਤੁਸੀਂ ਮਾਇਲਡ ਪਸੰਦ ਕਰਦੇ ਆ, ਸਪਾਈਸੀ ਪਸੰਦ ਕਰਦੇ, ਜਿਹੜਾ ਵੀ ਤੁਸੀਂ ਫੂਡ ਗੱਲ
ਉਹੀ ਆਪਾਂ ਪ੍ਰੋਵਾਈਡ ਕਰਦੇ ਹਾਂ ਕਿਉਂਕਿ ਸਾਡੀ ਸੈਟੀਸਫੈਕਸ਼ਨ ਹੁੰਦੀ ਗੈਸਟ ਦੇ ਉੱਪਰ ਔਰ ਜਿਹੜਾ ਆਪਣਾ ਜਿੰਨਾ ਵੀ ਖਾਣਾ ਆਉਣਾ ਪ੍ਰੋਪਰ ਹਾਈਜੀਨ ਲਿਆਉਣਾ ਇੱਦਾਂ ਨਹੀਂ ਕਿ ਕੋਈ ਮਤਲਬ ਜਿੱਦਾਂ ਅੱਜ ਕੱਲ੍ਹ ਹੁੰਦਾ ਨਾ ਪ੍ਰੋਪਰ ਹਾਈਜੀਨ ਮੇਨਟੇਨ ਕੀਤਾ ਮਸਾਲੇ ਇਨਗਰੀਡੀਐਂਟ ਸਟੌਪ ਕੁਆਲਿਟੀ ਪੂਰਾ ਪ੍ਰੋਪਰ ਇੱਕਦਮ MDH ਕੁਆਲਿਟੀ 'ਚ ਹੈ ਕੋਈ ਇੱਦਾਂ ਨਹੀਂ ਹੈ ਕੋਈ ਲੋਕਲ ਹੈ ਕੋਈ ਕੁਛ ਹੈ ਕੁਛ ਸਪਾਈਸਿਸ ਆਪਣੇ ਇੱਦਾਂ ਇੰਡੀਅਨ 'ਚ ਕਿ ਆਪਾਂ ਖੁਦ ਤਿਆਰ ਕੀਤੇ ਹੈ ਜਿੱਦਾਂ ਕਿ ਖੜੇ ਮਸਾਲੇ ਜਿਵੇਂ ਇਲਾਇਚੀ ਵੱਡੀ ਇਲਾਇਚੀ ਦਾਲ ਚੀਨੀ ਵਗੈਰਾ ਵਗੈਰਾ ਉੱਦਾਂ ਆਪਾਂ ਖੁਦ ਤਿਆਰ ਕੀਤੇ ਹੈਗੇ ਨੌਨ ਵੈਜ ਵੈਜ ਦੋਨੇ ਤਿਆਰ ਕਰਦੇ ਦੋਨੋਂ ਤਿਆਰ ਕਰਦੇ ਜੀ ਦੋਨੋਂ 'ਚ ਇੱਦਾਂ ਨਹੀਂ ਹੈ ਕਿ ਯੂਜ਼ ਕਰਦੇ ਅਲੱਗ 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 ਉਹਦੇ ਭਾਂਡੇ ਵੀ ਅਲੱਗ ਅਲੱਗ ਹੈ ਪ੍ਰੋਪਰ ਉਹਦਾ ਸੈਨੇਟਾਈਜ਼ਰ ਦਾ ਜਾਂ ਇਹ ਉਹ ਜਿਹੜਾ ਅੱਛਾ ਮੈਂ ਸਬਜ਼ੀਆਂ ਦੇਖ ਪਾ ਰਿਹਾ ਚਿਕਨ ਦੇਖ ਪਾ ਰਿਹਾ ਕੁਆਲਿਟੀ ਬੜੀ ਔਥੈਂਟਿਕ ਲੱਗ ਰਹੀ ਹੈ ਬਿਲਕੁਲ ਸਪੈਸ਼ਲ ਜਗ੍ਹਾ ਤੋਂ ਪਰਚੇਜ਼ ਕੀਤਾ ਜਾਂਦਾ ਜੀ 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 ਸਾਡਾ ਜਿਹੜਾ ਨੌਨ ਵੈਜ ਵੀ ਹੈਗਾ ਜੀ ਸਾਰਾ ਲੁਧਿਆਣਾ ਤੋਂ ਆਉਂਦਾ ਜੀ ਅੱਛਾ ਹਾਂਜੀ ਕੋਈ ਟਾਈਮ ਪੀਰੀਅਡ ਵੀ ਰੱਖਿਆ ਕਿ ਉਹਨੇ ਟਾਈਮ ਪੀਰੀਅਡ ਦਾ ਲੈਣਾ ਜਿਵੇਂ ਮੈਕਡੋਨਲਡ ਕਰਦਾ ਉੱਦਾਂ ਵੀ ਹੈਗਾ ਜੀ ਪਰਚੇਜਿੰਗ ਦੇ ਉਹਦੇ ਵੀ ਉਹ ਵੀ ਮੇਨਟੇਨ ਕੀਤਾ ਜਾਂਦਾ ਹਰ ਚੀਜ਼ ਉਹਦਾ ਟੈਂਪਰੇਚਰ ਵੀ ਇਦਾਂ ਨਹੀਂ ਕਿ ਮਤਲਬ ਜਿਹੜਾ ਮਰਜ਼ੀ ਮੌਸਮ ਦੇ ਅਨੁਸਾਰ ਕੁਆਲਿਟੀ ਅੱਛੀ ਬਿਲਕੁਲ ਬਿਲਕੁਲ ਜੀ ਕੁਆਲਿਟੀ ਦੇ ਉੱਪਰ ਕੋਈ ਕੰਪਰੋਮਾਈਜ਼ ਨਹੀਂ ਹੈ ਚਾਹੇ ਉਹ ਆਰਡਰਿੰਗ ਦੇ ਉੱਪਰ ਹੈ ਚਾਹੇ ਉਹ ਆਪਣੇ ਬਣਾਉਣ ਦੇ ਉੱਪਰ ਹੈ ਹਾਈਜੀਨ ਹਰ ਚੀਜ਼ ਦਾ ਸੰਦੀਪ ਜੀ ਤਾਰੀਫ ਤੁਹਾਡੀ ਬੜੀ ਸੁਣੀ ਆ ਮੈਂ ਦੋ ਤਿੰਨ ਪਾਰਟੀਸ ਅਟੈਂਡ ਵੀ ਕਰ ਚੁੱਕਾ ਖਾਣਾ ਬੜਾ ਅੱਛਾ ਹੁੰਦਾ ਲੇਕਿਨ ਅੱਜ ਸਾਡੇ ਲਈ ਕੀ ਆਫਰ ਹੈ ਅੱਜ ਸਾਨੂੰ ਕੀ ਸਪੈਸ਼ਲ ਖਾਣ ਜਾ ਰਹੇ ਤੁਹਾਨੂੰ ਸਰ ਜਿਹੜੀ ਆਪਣੀ ਸਪੈਸ਼ਲਿਸਟ ਚੱਲਦੀ ਹੈ ਇੱਥੇ ਦੇ ਹਮਸ ਪੀਤਾ ਚੱਲਦੀ ਹੈ ਸਾਡੀ ਲੈਬਨਿਸ਼ ਡਿਸ਼ ਹੈ ਉਹ ਬੜੀ ਫੇਮਸ ਹੈ ਸਾਡੀ ਇੱਧਰ ਦੀ ਤਾਂ ਤੁਹਾਨੂੰ ਉਹੀ ਟਰਾਈ ਕਰਾਵਾਂਗੇ ਆਪਾਂ ਚਲੋ ਤੁਸੀਂ ਜਲਦੀ ਟਰਾਈ ਕਰਾ ਦਿਓ ਕਿਉਂਕਿ ਪਾਰਟੀ ਵੀ ਚੱਲ ਰਹੀ ਆਪਾਂ ਤੁਹਾਨੂੰ ਵੀ ਫ੍ਰੀ ਕਰ ਦਿੰਦੇ ਬਿਲਕੁਲ ਜੀ ਓਕੇ ਸਰ ਥੈਂਕ ਯੂ ਟੇਬਲ ਤੇ ਮਿਲਦੇ ਜੀ ਜੀ ਓਕੇ ਥੈਂਕ ਯੂ ਜੀ ਸੰਡੇ ਦਾ ਦਿਨ ਹੈ ਹਾਊਸ ਫੁੱਲ ਹੋ ਚੁੱਕਾ ਹੈ ਸਾਰੇ ਹਟਸ ਜਿਹੜੇ ਉਹ ਭਰ ਚੁੱਕੇ ਆ ਫੈਮਿਲੀਜ਼ ਆਈਆਂ ਹੋਈਆਂ ਯੰਗਸਟਰਸ ਆਏ ਹੋਏ ਆ ਬਰਥਡੇ ਪਾਰਟੀ ਚੱਲ ਰਹੀ ਔਰ ਅਸੀਂ ਬਾਹਰ ਜੁਗਨੂਆਂ ਦੇ ਹੇਠਾਂ ਘਾਹ 'ਚ ਹੀ ਬਹਿ ਗਏ ਔਰ ਬੜੀ ਲਗਜ਼ਰੀ ਬੜੀ ਰੋਇਲ ਫੀਲਿੰਗ ਹੈ ਉਹ ਮੇਰਾ ਔਡਰ ਵੀ ਆ ਗਿਆ ਬੜੀ ਕੁਇਕ ਸਰਵਿਸ ਹੈ ਇਹਨਾਂ ਦੀ ਥੈਂਕ ਯੂ ਵੈਰੀ ਮੱਚ ਦਿਸ ਇਜ਼ ਰੀਅਲੀ ਵੈਰੀ ਐਕਸਾਈਟਿੰਗ ਬਿਕੋਜ ਦਿਸ ਇਜ਼ ਦਾ ਡਿਸ਼ ਮੀ ਐਂਡ ਮਾਈ ਫੈਮਿਲੀ ਵੀ ਵਰ ਲੁਕਿੰਗ ਫੋਰ ਐਂਡ ਲੁਕਿੰਗ ਫਰੋਮ ਲੌਂਗ ਟਾਈਮ ਇਨ ਇੰਡੀਆ ਕਿਉਂਕਿ ਮੇਰੇ ਬਹੁਤ ਸਾਰੇ ਦਰਸ਼ਕਾਂ ਨੂੰ ਪਤਾ ਹੈ ਕਿ ਅਸੀਂ ਪਹਿਲਾਂ ਦੁਬਈ ਰਹਿੰਦੇ ਸੀਗੇ ਔਰ ਜਦੋਂ ਵੀ ਸਮਰ ਵਕੇਸ਼ਨਸ ਵਿੱਚ ਮੈਂ ਅਤੇ ਮੇਰਾ ਯੰਗਰ ਬ੍ਰਦਰ ਅਸੀਂ ਦੁਬਈ ਜਾਂਦੇ ਸੀ ਤਾਂ ਸਾਡੇ ਫਾਦਰ ਸਾਨੂੰ ਇਹੀ ਹਮ ਉਸ ਦੀ ਡਿਸ਼ ਖਿਲਾਉਂਦੇ ਸੀ ਔਰ ਸਾਡੀ ਇਹ ਫੇਵਰੇਟ ਸੀਗੀ ਮੈਂ ਤਾਂ ਐਕਸਾਈਟਡ ਹੈਗਾ ਹੀ ਹੈਗਾ ਔਰ ਮੇਰੀ ਫੈਮਿਲੀ ਵੀ ਬਹੁਤ ਐਕਸਾਈਟਡ ਹੋਏਗੀ ਇਹ ਡਿਸ਼ ਨੂੰ ਦੇਖ ਕੇ ਪਰ ਅਸੀਂ ਇਹਦਾ ਰਿਵਿਊ ਕਰਨਾ ਹੈ ਔਰ ਦੇਖਣ ਨੂੰ ਤਾਂ ਇਹ ਬਹੁਤ ਸਵਾਦਿਸ਼ਟ ਲੱਗ ਰਹੀ ਹੈ ਬਹੁਤ ਅੱਛੀ ਲੱਗ ਰਹੀ ਹੈ ਪਰ ਹੈ ਕਿਹੋ ਜਿਹੀ ਮੈਂ ਖਾ ਕੇ ਦੱਸਦਾ ਬ੍ਰੈਡ ਬੜੀ ਸੌਫਟ ਹੈ ਪੀਜ਼ਾ ਟਾਈਪ ਬ੍ਰੈਡ ਇਹਨਾਂ ਨੇ ਮੈਨੂੰ ਲੱਗਦਾ ਆਪ ਹੀ ਬੇਕ ਕੀਤੀ ਆ ਬਹੁਤ ਜ਼ਿਆਦਾ ਸੌਫਟ ਹੈ ਔਰ ਇਹਨੂੰ ਚਿਊ ਕਰਨ ਲਈ ਬਹੁਤ ਹੀ ਮਿਹਨਤ ਨਹੀਂ ਕਰਨੀ ਪੈਣੀ ਆਈ ਥਿੰਕ ਸੋ ਕਮਾਲ ਹੈ ਵੈਰੀ ਸੌਫਟ ਵੈਰੀ ਈਜ਼ੀ ਟੂ ਚਿਊ ਵੈਰੀ ਜੂਸੀ ਐਂਡ ਆਈ ਐਮ ਰੀਅਲੀ ਡਿਲਾਈਟਡ ਬਹੁਤ ਡਿਲਾਈਟਡ ਹੈ ਆਊਟਸਟੈਂਡਿੰਗ ਐਂਡ ਦਿਸ ਇਜ਼ ਦਾ ਟੇਸਟ ਆਈ ਵਾਸ ਐਗਜੈਕਟਲੀ ਲੁਕਿੰਗ ਫੋਰ ਮਜ਼ਾ ਆ ਗਿਆ ਮੈਂ ਇਹ ਸਾਰੀ ਖਾਣ ਵਾਲਾ ਹਾਂ ਵਿਜ਼ਨ ਉਹ ਨਹੀਂ ਦੇਣੀ ਕਿਉਂਕਿ ਬੜੀ ਦੇਰ ਬਾਅਦ ਮੈਨੂੰ ਡਿਸ਼ ਮਿਲੀ ਔਰ ਇਸੇ ਤਰੀਕੇ ਇਹ ਆਪਣੇ ਸਾਰੇ ਕੁਜ਼ੀਨਸ ਨੂੰ ਬੜੇ ਪਿਆਰ ਨਾਲ ਪ੍ਰਿਪੇਅਰ ਕਰਦੇ ਆ ਔਰ ਇਹਨਾਂ ਦਾ ਟੇਸਟ ਸੱਚੀ ਬਹੁਤ ਗ੍ਰੇਟਫੁਲ ਹੈ ਤੁਸੀਂ ਦੇਖ ਪਾ ਰਹੇ ਹੋ ਕਿ ਹਮ ਉਸ ਦੇ ਅੰਦਰ ਓਇਲਿਵ ਓਇਲ ਦੀ ਬਿਲਕੁਲ ਵੀ ਕਮੀ ਨਹੀਂ ਆ ਕੋਈ ਕੰਜੂਸੀ ਨਹੀਂ ਕੀਤੀ ਬੇਸ਼ੁਮਾਰ ਓਇਲਿਵ ਓਇਲ ਪਾਇਆ ਹੋਇਆ ਵੈਰੀ ਯੰਮੀ ਮਜ਼ਾ ਆ ਗਿਆ ਯਾਰ ਮਜ਼ਾ ਰੂਹ ਖੁਸ਼ ਹੋ ਗਈ ਹੈ ਮੇਰੀ ਯੱਕਾ ਵਿੱਚ ਆ ਕੇ ਅੱਜ ਦੀ ਈਵਨਿੰਗ ਬਹੁਤ ਵੰਡਰਫੁੱਲ ਹੋ ਗਈ ਬਹੁਤ ਡਿਲਾਈਟਡ ਹੋ ਗਈ ਪਰ ਜਿਨ੍ਹਾਂ ਦੇ ਕਰਕੇ ਇੱਥੇ ਆ ਕੇ ਲੋਕਾਂ ਦੀ ਈਵਨਿੰਗ ਵੰਡਰਫੁੱਲ ਹੁੰਦੀ ਆ ਡਿਲਾਈਟਡ ਹੁੰਦੀ ਆ ਵੇਲਾ ਕਿ ਉਹਨਾਂ ਨੂੰ ਤੁਹਾਡੇ ਰੂਬਰੂ ਕਰੀਏ ਇੱਥੋਂ ਦੇ ਓਨਰ ਕਮਲਜੀਤ ਵਾਲੀਆ ਸਾਹਿਬ ਸਾਡੇ ਨਾਲ ਨੇ ਬਹੁਤ ਨਿੱਘਾ ਸਵਾਗਤ ਹੈ ਸਰ ਅੱਛਾ ਸਰ ਬੜਾ ਯੂਨੀਕ ਕੰਸੈਪਟ ਹੈ ਬੜਾ ਆਨੰਦ ਆ ਰਿਹਾ ਇੱਥੇ ਆ ਕੇ ਤੁਹਾਡੇ ਦਿਮਾਗ ਵਿੱਚ ਇਹ ਕੰਸੈਪਟ ਕਿਵੇਂ ਆਇਆ ਇਹ ਕੰਸੈਪਟ ਮੇਰੇ ਬੇਟੇ ਦਾ ਕੰਸੈਪਟ ਆ ਅੱਛਾ ਜੀ ਉਹ US ਤੋਂ ਪੜ੍ਹ ਕੇ ਆਇਆ ਸੀਗਾ ਅੱਛਾ ਜੀ ਤੇ ਉਹਨੇ ਉਹ ਇਹ ਚੀਜ਼ ਚਾਹੁੰਦਾ ਸੀਗਾ ਵੀ ਜਿੱਦਾਂ ਸਾਡੇ ਆਪਣੇ ਅੱਜ ਕੱਲ੍ਹ ਯੰਗਸਟਰ ਜਾਂਦੇ ਆ ਜਿੱਦਾਂ ਜਲੰਧਰ ਲਾ ਲਓ ਜਾਂ ਚੰਡੀਗੜ੍ਹ ਬਾਹਰ ਉੱਪਰ ਫਾਰਮਸ ਦੇ ਵਿੱਚ ਜਾ ਕੇ ਹੁਣ ਜਾਣ ਦੀ ਲੋੜ ਨਹੀਂ ਜਲੰਧਰ ਚੰਡੀਗੜ੍ਹ ਲੋੜ ਨਹੀਂ ਹੈਗੀ ਤੇ ਅਸੀਂ ਹਲੇ ਮੈਂ ਥੋੜ੍ਹਾ ਜਿਹਾ ਘਬਰਾ ਰਿਹਾ ਸੀਗਾ ਇਸ ਚੀਜ਼ ਤੋਂ ਪਰ ਉਹਨੇ ਕਿਹਾ ਨਹੀਂ ਇਹ ਅੱਜ ਕੱਲ੍ਹ ਦਾ ਟ੍ਰੈਂਡ ਆ ਇਹ ਲਾਈਕ ਕਰੂਗੇ ਤੇ ਇਹ ਸਾਰਾ ਉਹਦਾ ਹੀ ਆ ਅੱਛਾ ਮੈਂ ਦੇਖਿਆ ਕਿ ਖਚਾ ਖਚ ਭਰਿਆ ਹੋਇਆ ਪਬਲਿਕ ਆ ਰਹੀ ਹੈ ਫੈਮਿਲੀਜ਼ ਆ ਰਹੀਆਂ ਬਰਥਡੇ ਸੈਲੀਬ੍ਰੇਸ਼ਨ ਹੋ ਰਹੇ ਆ ਰਿੰਗ ਸੈਰਾਮਨੀਜ਼ ਹੋ ਰਹੀਆਂ ਪਰ ਨਾਲ ਦੀ ਨਾਲ ਆਪਾਂ ਹਾਲ ਜਿਹੜਾ ਆ ਇਹ ਵੀ ਦਿਖਾਉਣਾ ਕਿਉਂਕਿ ਮੈਂ ਦੋ ਤਿੰਨ ਪਾਰਟੀਸ ਅਟੈਂਡ ਕਰ ਚੁੱਕਾ ਖਾਣਾ ਬੜਾ ਡਿਲੀਸ਼ੀਅਸ ਹੁੰਦਾ ਬੜਾ ਡਿਲੈਕਟੇਬਲ ਹੁੰਦਾ ਤੁਹਾਡੀ ਜਿਹੜੀ ਇੱਥੇ ਵੇਟਰਸ ਦੀ ਸਰਵਿਸ ਆ ਉਹ ਵੀ ਬੜੀ ਕਰਟੀਅਸ ਹੈ ਕੁਇਕ ਸਰਵਿਸ ਔਰ ਚਿਹਰੇ 'ਤੇ ਹਮੇਸ਼ਾ ਸਮਾਈਲ ਰਹਿੰਦੀ ਹੈ ਬੜੇ ਅੱਛੇ ਤਰੀਕੇ ਤੁਸੀਂ ਮੈਨੇਜ ਕਰਦੇ ਹੋ ਪਰ ਆਡੀਅੰਸ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਵਾਲੀਆ ਸਾਹਿਬ ਦੇ ਵੀ ਚਿਹਰੇ 'ਤੇ ਹਮੇਸ਼ਾ ਸਮਾਈਲ ਰਹਿੰਦੀ ਹੈ ਜਿਹਦੇ ਕਰਕੇ ਜਿਹੜੇ ਕਸਟਮਰ ਹੈ ਉਹਨਾਂ ਦੇ ਅੰਦਰ ਵੀ ਖੁਸ਼ੀ ਹੋ ਜਾਂਦੀ ਹੈ ਹਾਲ ਦੀ ਕਿੰਨੀ ਕਪੈਸਿਟੀ ਹੈ ਸਰ ਆਪਣੀ ਇਹਦੀ ਹਾਲ ਦੀ ਕਪੈਸਿਟੀ 80 ਤੋਂ 100 ਬੰਦੇ ਦੀ ਹੈਗੀ ਹੈ ਅੱਛਾ ਜੀ
जो कोई फंक्शन करना चाहते हैं चाहते कि थोड़ा लैवशिंग लगे थोड़ा रॉयल लगे असी जो फंक्शन बड़ा भी करते हैं क्योंकि ज़्यादातर इनडोर सिटिंग साड़ी शौक दी है बाकी आउटडोर पा के असी 250 का भी कर सकते अच्छा कर सकते ईजीली करते हैं और किते भी असी डीजे का अरेंजमेंट है डीजे का अरेंजमेंट सारा है उत्थे इनडोर भी है साडा बाहर ओपन दे विच भी हो जाता जे जिस तरह रिक्वायरमेंट हैगी कस्टमर उस हिसाब से ओपन है मतलब कस्टमर चाहता कि स्पेक्टाकुलर हो शानदार हो जो मेरे रिश्तेदार आ ਉਹਨਾਂ 'ਚ ਮੇਰਾ ਨੱਕ ਉੱਚਾ ਹੋ ਜਾਵੇ ਥੋੜ੍ਹਾ ਜਿਹਾ ਕਰ ਦੋਂਗੇ ਜੀ ਨਹੀਂ ਨਹੀਂ ਉਹ ਤੁਸੀਂ ਦੇਖਿਆ ਹੀ ਆ ਤੁਸੀਂ ਤਾਂ ਆਪ ਜੀ ਜੀ ਮੈਂ ਤਸਵੀਰਾਂ ਨਾਲ ਦੀ ਨਾਲ ਸਕਰੀਨ 'ਤੇ ਤੁਸੀਂ ਤਸਵੀਰਾਂ ਦੇਖ ਵੀ ਰਹੇ ਹੋ ਜਿਹੜੀ ਪਾਰਟੀ ਅਸੀਂ ਇੱਥੇ ਅਟੈਂਡ ਕੀਤੀ ਸੀਗੀ ਬੜੀ ਅੱਛੀ ਪਾਰਟੀ ਸੀਗੀ ਔਰ ਵਾਲੀਆ ਸਾਹਿਬ ਨੇ ਖਿੜੇ ਮੱਥੇ ਜਿਹੜੇ ਅਰੇਂਜਮੈਂਟ ਕੀਤੇ ਆ ਵੱਡੀ ਗੱਲ ਇਹ ਹੁੰਦੀ ਸਰ ਜਦੋਂ ਤੁਸੀਂ ਆਪਣੇ ਕਸਟਮਰਸ ਨੂੰ ਅੱਛੇ ਤਰੀਕੇ ਸਮਝਾਉਂਦੇ ਹੋ ਉਹਨਾਂ ਨਾਲ ਬਹਿ ਕੇ ਡਿਸਕਸ ਕਰਦੇ ਹੋ ਜੋ ਕਸਟਮਰ ਚਾਹੁੰਦਾ ਉਹਨੂੰ ਅਵੇਲੇਬਲ ਕਰਾਉਂਦੇ ਹੋ ਉਹ ਬੜੀ ਚੰਗੀ ਗੱਲ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਹੈ ਨਾ ਵੀ ਜੋ ਉਹਦੀ ਅਸੀਂ ਕਸਟਮਰ ਨੂੰ ਪੁੱਛਦੇ ਉਹਦੀ ਕੀ ਫੀਲਿੰਗਸ ਆ ਉਹ ਕੀ ਰਿਕੁਆਇਰਮੈਂਟ ਕੀ ਹੈ ਉਹਨੂੰ ਓਪਨ ਕਰ ਦਈਦਾ ਵੀ ਤੁਸੀਂ ਦੱਸੋ ਕੀ ਚਾਹੁੰਦੇ ਜੋ ਮਰਜ਼ੀ ਖੁੱਲ੍ਹ ਕੇ ਕਰੋ ਹਰ ਚੀਜ਼ ਦੀ ਅਵੇਲੇਬਿਲਟੀ ਅਕੋਰਡਿੰਗ ਟੂ ਪਰ ਮੈਂ ਇਹ ਚਾਹੁੰਦਾ ਹੁੰਦਾ ਉਹਨਾਂ ਨੂੰ ਇਕਨੋਮਿਕਲੀ ਵੀ ਸੂਟ ਕਰੇ ਪਲੱਸ ਇੱਕ ਜਿਹੜਾ ਵੀ ਕੋਈ ਬੰਦਾ ਆ ਰਿਹਾ ਹੈ ਉਹ ਪੂਰਾ ਐਨ ਇੰਜੋਏ ਕਰਕੇ ਜਾਵੇ ਉਹ ਫਿਰ ਕਿਸੇ ਹੋਰ ਨੂੰ ਵੀ ਰეკਮੈਂਡ ਕਰੇ ਰეკਮੈਂਡੇਸ਼ਨ ਆਵੇ ਸਾਡੇ ਕਸਟਮਰਸ ਤਾਂ ਹੀ ਰਿਪੀਟ ਹੋ ਰਹੇ ਸਾਡਾ ਤਕਰੀਬਨ ਸਾਨੂੰ ਹਨਾ ਕਸਟਮਰ ਹੀ ਕਸਟਮਰ ਲਿਆ ਰਿਹਾ ਕਸਟਮਰ ਬੇਸ ਬਣ ਚੁੱਕਾ ਜਿੰਨੇ ਐਨਆਰਆਈਜ਼ ਆ ਜਾਂ ਹੋਰ ਵੀ ਆ ਉਹ ਜਦੋਂ ਆਉਂਦੇ ਆ ਉਹ ਬੱਚਿਆਂ ਨਾਲ ਆਉਂਦੇ ਉਹ ਖੇਡਦੇ ਆ ਬੱਚਿਆਂ ਨਹੀਂ ਤਾਂ ਤੁਸੀਂ ਕਿਤੇ ਵੀ ਜਾਂਦੇ ਆ ਬੱਚਿਆਂ ਦੇ ਨਾਲ ਉਹਨਾਂ ਨੂੰ ਫਿਕਰ ਹੁੰਦਾ ਵੀ ਬੱਚੇ ਇੱਧਰ ਉੱਧਰ ਨਾ ਜਾਣ ਸਾਡੀ ਪਾਰਕਿੰਗ ਤੋਂ ਬਾਅਦ ਉਹਨਾਂ ਨੂੰ ਇਹ ਉਸ ਜ਼ਿਆਦਾਤਰ ਉਹੀ ਸੁਣਨ ਨੂੰ ਮਿਲਦਾ ਉਹ ਕਹਿੰਦੇ ਅਸੀਂ ਫ੍ਰੀ ਹਾਂ ਬੱਚੇ ਆਪਣੇ ਇੱਕ ਵੈਸੇ ਵੀ ਨਾ ਸਰ ਜਿਹੜੀ ਸੜਕ ਤੋਂ ਦੂਰ ਹੈ ਹਾਰਨਸ ਜਿਹੜੇ ਸ਼ਹਿਰ ਵਿੱਚ ਪੀ ਪੌਂ ਤੋਂ ਵੀ ਬੜਾ ਦੂਰ ਹੈ ਸ਼ਾਂਤੀ ਹੈ ਸਾਊਂਡ ਪੋਲਿਊਸ਼ਨ ਵੀ ਨਹੀਂ ਹੈ ਔਰ ਨਾਲ ਦੀ ਨਾਲ ਮੇਰੇ ਸੁਣਨ ਵਿੱਚ ਇਹ ਵੀ ਹੈ ਕਿ ਪੂਲ ਦਾ ਪ੍ਰਪੋਜ਼ਲ ਵੀ ਲੈ ਕੇ ਆ ਰਹੇ ਹੋ ਮੇ ਵੀ ਦੇਖੋ ਬਾਕੀ ਤਾਂ ਇਹਨਾਂ ਦੇ ਜਿੱਦਾਂ ਦੀ ਰਿਕੁਆਇਰਮੈਂਟ ਹੈ ਵੈਸੇ ਸਾਡਾ ਹੈਗਾ ਆ ਪੂਲ ਦਾ ਤਾਂ ਨੈਕਸਟ ਈਅਰ ਦੇ ਵਿੱਚ ਆਪਾਂ ਕਰ ਰਹੇ ਹਾਂ ਰਿਕੁਆਇਰਮੈਂਟ ਹੈ ਹਾਂਜੀ ਹੈ ਜੀ ਔਰ ਤੁਸੀਂ ਜਦੋਂ ਸ਼ੁਰੂ ਕਰ ਦੇਣਾ ਫਿਰ ਦੇਖਿਓ ਰਸ਼ ਕਿਵੇਂ ਪੈਣਾ ਅੱਛਾ ਚਲੋ ਸਰ ਲਾਸਟ ਕੁਐਸਚਨ ਤੁਸੀਂ ਬੀਜ਼ੀ ਹੋ ਮੈਨੂੰ ਪਤਾ 2-4 ਇੱਥੇ ਤੁਹਾਡੇ ਆਏ ਹੋਏ ਆ ਗੈਸਟ ਜਿਹੜੇ ਹੁਣ PB32 ਦੇਖ ਕੇ ਆਉਣਗੇ ਇਕਨੋਮਿਕਲੀ ਥੋੜ੍ਹਾ ਜਿਹਾ ਕਨਸੈਸ਼ਨ ਚਾਹਣਗੇ ਹੋ ਸਕਦਾ ਜ਼ਰੂਰ PB32 ਦਾ ਕਨਸੈਸ਼ਨ ਜਿਹੜਾ ਵੀ ਦੇਖ ਕੇ ਆਊਗਾ ਉਹਨੂੰ ਪੂਰਾ ਕਨਸੈਸ਼ਨ ਹੋਊਗਾ ਬਕਾਇਦਾ ਤੁਹਾਡੀ ਰਿਕਮੈਂਡੇਸ਼ਨ 'ਤੇ ਠੀਕ ਹੈ ਅਸੀਂ 10% ਕਨਸੈਸ਼ਨ ਮਿਲੂਗਾ ਥੈਂਕ ਯੂ ਸਰ ਇਹਨਾਂ ਰਿਗਾਰਡ ਕਰ ਲਈ ਥੈਂਕ ਯੂ ਵੈਰੀ ਮੱਚ ਔਰ ਰੀਅਲੀ ਮੈਂ ਇੱਥੇ ਆ ਕੇ ਬੜਾ ਇੰਜੋਏ ਕਰ ਰਿਹਾ ਬੜਾ ਡਿਲਾਈਟਡ ਫੀਲ ਕਰ ਰਿਹਾ ਇਸੇ ਗੱਲ ਦੀ ਖੁਸ਼ੀ ਆ ਵੀ ਜਦੋਂ ਤੁਸੀਂ ਤੁਹਾਨੂੰ ਅੱਛਾ ਲੱਗਿਆ ਜਦੋਂ ਕੋਈ ਆਉਂਦਾ ਇੱਥੇ ਸਾਡੇ ਖੁਸ਼ ਇਸੇ ਚੀਜ਼ ਦਾ ਜਦੋਂ ਆਪਣੇ ਐਕਸਪ੍ਰੈਸ਼ਨ ਦੱਸਦਾ ਜੋ ਫੀਲ ਕਰਦਾ ਹੋਊਗੀ ਜਾਂ ਜਿੱਦਾਂ ਦਾ ਇਨਵਾਇਰਮੈਂਟ ਉਹ ਫੀਲ ਕਰਦਾ ਉਸੇ ਚੀਜ਼ ਦੇ ਸਾਡੇ ਅਸੀਂ ਕਹਿੰਦੇ ਵੀ ਇਨਵਾਇਰਮੈਂਟ ਐਟਮੋਸਫੇਅਰ ਬਹੁਤ ਪਲੀਜ਼ੈਂਟ ਔਰ ਵੱਡੀ ਗੱਲ ਇਹ ਹੈ ਕਿ ਜਿੰਨਾ ਤੁਹਾਡਾ ਸਟਾਫ ਵੀ ਹੈ ਕਰੂ ਆ ਉਹ ਬੜਾ ਕਰਟੀਅਸ ਹੈ ਬੜਾ ਪੋਲਾਈਟ ਹੈ ਔਰ ਜੇ ਤੁਹਾਡੇ ਵਰਗਾ ਹੀ ਹੈ ਮੈਂ ਕਹਿ ਸਕਦਾ ਚਲੋ ਠੀਕ ਹੈ ਥੈਂਕ ਯੂ ਸਰ ਥੈਂਕ ਯੂ ਵੈਰੀ ਮੱਚ ਥੈਂਕ ਯੂ ਵੈਰੀ ਮੱਚ ਸੱਚਮੁੱਚ ਵਾਲੀਆ ਸਾਹਿਬ ਬੜੇ ਹਸਮੁੱਖ ਅਤੇ ਪਿਆਰੇ ਇਨਸਾਨ ਨੇ ਔਰ ਉਹਨਾਂ ਨੇ ਸਾਡਾ ਮਾਣ ਵੀ ਰੱਖਿਆ ਕਹਿੰਦੇ ਕਿ ਜੇਕਰ PB32 ਦੇ ਦਰਸ਼ਕ ਆਉਣਗੇ ਤਾਂ ਉਹ 10% ਕਨਸੈਸ਼ਨ ਵੀ ਦੇਣਗੇ 10% ਡਿਸਕਾਊਂਟ ਵੀ ਦੇਣਗੇ ਪਰ ਅਗਰ ਤੁਸੀਂ ਪ੍ਰੀ ਵੈਡਿੰਗ ਸ਼ੂਟ ਕਰਨਾ ਚਾਹੁੰਦੇ ਹੋ ਯੱਕੇ ਦੇ ਆ ਕੇ ਤੁਸੀਂ ਰੀਲਸ ਬਣਾਉਣ ਦੇ ਸ਼ੌਕੀਨ ਹੋ ਤੁਸੀਂ ਫੈਮਿਲੀ ਦੇ ਨਾਲ ਰਿਸ਼ਤੇਦਾਰਾਂ ਦੇ ਨਾਲ ਬਜਟ ਵਿੱਚ ਪਾਰਟੀ ਥਰੋ ਕਰਨਾ ਚਾਹੁੰਦੇ ਹੋ ਤੁਸੀਂ ਦੋਸਤਾਂ ਨਾਲ ਮਹਿਫਿਲ ਜਮਾਉਣਾ ਚਾਹੁੰਦੇ ਹੋ ਤੁਸੀਂ ਰੰਗ ਜਮਾਉਣਾ ਚਾਹੁੰਦੇ ਹੋ ਤੁਸੀਂ ਇੱਥੇ ਇਸ ਸਟੇਜ 'ਤੇ IPL ਜਾਂ ਵਰਲਡ ਕੱਪ ਦੇ ਮੈਚ ਦੇਖਣਾ ਚਾਹੁੰਦੇ ਹੋ ਤਾਂ ਪ੍ਰਬੰਧ ਹੋ ਜਾਏਗਾ ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ ਤਾਂ ਸਕਰੀਨ 'ਤੇ ਤੁਹਾਡੇ ਨੰਬਰ ਵੀ ਚੱਲ ਰਿਹਾ ਤੁਸੀਂ ਕਾਲ ਕਰ ਸਕਦੇ ਹੋ ਔਰ ਵੀਡੀਓ ਦੇ ਸਟਾਰਟਿੰਗ ਵਿੱਚ ਅਸੀਂ ਐਡਰੈਸ ਕਨਫਰਮ ਕਰ ਦਿੱਤਾ ਸੀਗਾ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਰੀਅਲੀ ਇੱਥੇ ਆ ਕੇ ਅਸੀਂ ਬਹੁਤ ਖੁਸ਼ ਹਾਂ ਬਹੁਤ ਡਿਲਾਈਟਿਡ ਫੀਲ ਕਰ ਰਹੇ ਹਾਂ ਬੜਾ ਮਜ਼ਾ ਆਇਆ ਸ਼ਾਮ ਜਿਹੜੀ ਆ ਰੰਗੀਨ ਹੋ ਗਈ ਤੁਸੀਂ ਵੀ ਆਪਣੀ ਸ਼ਾਮ ਰੰਗੀਨ ਕਰਨ ਲਈ ਯੱਕੇ ਦੇ ਆ ਸਕਦੇ ਹੋ ਔਰ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਬੜੇ ਨਾਲ ਵੀ ਬੱਤੀ ਨਵਾਂ ਸ਼ਹਿਰ ਆਪਣੇ ਛੋਟੇ ਵੀ ਦਿਨੇਸ਼ਵਰੀ ਕੈਮਰਾ ਪਰਸਨ ਵੀ ਜੀ ਤੁਹਾਨੂੰ ਇਜਾਜ਼ਤ ਦਿਓ ਬਹੁਤ ਜਲਦੀ ਫਿਰ ਤੁਹਾਨੂੰ ਹਾਜ਼ਰ ਹੋਵਾਂਗੇ ਸਤਿ ਸ਼੍ਰੀ ਅਕਾਲ ਰੱਬ ਰੱਖਾ